ਅੱਜ ਸਾਡੇ ਕੋਲ ਇਹ ਪਿਆਰਾ ਜਿਹਾ ਬੱਚਾ ਆਇਆ ਸਹਿਜ ਜੀ, ਉਹਦੇ ਪੇਰੈਂਟਸ ਆਏ ਨੇ ਨਾਲ। ਤੇ ਅਲਸਰੇਟਿਵ ਕੋਲਾਈਟਸ ਨਾਮ ਦੀ ਬਿਮਾਰੀ ਜਿਹੜੀ ਕਿ ਬਹੁਤ ਦੁਨੀਆ ਜਿਸ ਤੋਂ ਗ੍ਰਸਤ ਹੈਗੀ ਆ ਔਰ ਬਹੁਤ ਟੈਨਸ਼ਨ 'ਚ ਹੈ ਕਿ ਠੀਕ ਨਹੀਂ ਹੋ ਸਕਦੀ। ਇਹ ਬੱਚੇ ਨੂੰ ਬਹੁਤ ਅੱਛਾ ਰਿਜ਼ਲਟ ਆਇਆ ਔਰ ਇਹ ਸਟੀਰੋਇਡ ਖਾਂਦਾ ਸੀ, ਹੋਰ ਕਈ ਇਹਨੂੰ ਦਵਾਈਆਂ ਖਾਣੀਆਂ ਪੈਂਦੀਆਂ ਸੀ ਤੇ ਹੁਣ ਇਹ ਬਿਲਕੁਲ ਠੀਕ ਹੈਗਾ। ਤੇ ਇਹ ਮੇਰੇ ਕੋਲ ਹੁਣ ਸਪੈਸ਼ਲੀ ਆਏ ਨੇ ਇਹਦੇ ਸਹਿਜ ਵੀਰ ਦੇ ਪੇਰੈਂਟਸ की वीडियो बनाने वास्ते। ਤੇ ਤੁਸੀਂ ਮੈਨੂੰ ਦੱਸੋ ਕਿ ਇਹਨੂੰ ਕਦੋਂ ਤਕਲੀਫ ਹੋਈ ਔਰ ਕੀ ਡਾਕਟਰ ਸਾਹਿਬ ਇਹ ਨਾ 2014 ਦੇ ਵਿੱਚ ਇਹਦਾ ਹਿਪ ਜੁਆਇੰਟ ਖਰਾਬ ਹੋ ਗਿਆ ਸੀ। ਅੱਛਾ। ਉਹਦੇ ਵਾਸਤੇ ਸਾਨੂੰ ਚੰਡੀਗੜ੍ਹ ਆ ਕੇ ਆਪਰੇਟ ਕਰਾਉਣਾ ਪਿਆ। ਜਦੋਂ ਆਪਰੇਟ ਕਰਾਇਆ ਉਹਨਾਂ ਨੇ ਸਾਨੂੰ ਮਤਲਬ ਜਿਹੜੇ ਐਂਟੀਬਾਇਓਟਿਕ ਦਿੱਤੇ ਉਹ ਬਹੁਤ ਤੇਜ਼ ਦਿੱਤੇ ਜੀ। ਅੱਛਾ। ਉਸ ਤੋਂ ਬਾਅਦ ਸਾਨੂੰ ਇਹ 2016 ਤੱਕ ਜ਼ਿਆਦਾ ਇਹਨੂੰ ਪ੍ਰੋਬਲਮ ਆਉਂਦੀ ਹੈ। 2016 ਤੱਕ ਸਾਨੂੰ ਕਹਿੰਦਾ ਹੈ ਮੇਰੇ ਹੱਥ ਪੈਰ ਬਹੁਤ ਮੱਚਦੇ ਹੈਗੇ। ਅੱਛਾ। ਸਾਨੂੰ ਇਹ ਲੱਗੇ ਵੀ ਬੱਚਾ ਛੋਟਾ ਵੀ ਐਵੇਂ ਕਹਿੰਦਾ ਹੈਗਾ, ਅਸੀਂ ਉਸ ਚੀਜ਼ ਦੀ ਕੇਅਰ ਨਹੀਂ ਕਰ ਸਕੇ। ਦੈਨ ਇਸ ਨੂੰ ਮਈ ਦੇ ਵਿੱਚ 2016 ਦੇ ਵਿੱਚ ਆ ਕੇ ਮੋਸ਼ਨ ਲਾ ਗਏ। ਉਸ ਵਾਸਤੇ ਅਸੀਂ ਪਹਿਲਾਂ ਉੱਥੇ ਟ੍ਰੀਟਮੈਂਟ ਲੋਕਲ ਕਰਾਉਂਦੇ ਰਹੇ ਜੀ, ਉਹਨਾਂ ਦੀ ਸਮਝ ਨਹੀਂ ਆਇਆ। ਫਿਰ ਅਸੀਂ DMC ਚਲੇ ਗਏ ਜੀ। ਅੱਛਾ ਜੀ। DMC ਅਸੀਂ ਜਾ ਕੇ ਇਹਨੂੰ ਐਮਰਜੈਂਸੀ 'ਚ ਦਾਖਲ ਕਰਵਾਤਾ ਜੀ। ਸਾਨੂੰ ਐਂ ਨਾ ਪਤਾ ਲੱਗੇ ਵੀ ਡਾਕਟਰ ਉੱਥੇ ਜਿਹੜੇ ਕਿਹੜਾ ਡਾਕਟਰ ਇਹਦੀ ਡਾਇਗਨੋਜ਼ ਕਰੂਗਾ ਜੀ। ਉਹਨਾਂ ਨੇ ਕੋਈ ਦੇਖ ਕੇ ਲੰਘ ਜਾਂਦੇ 3-4 ਦਿਨ ਅਸੀਂ ਇਸੇ ਤਰ੍ਹਾਂ ਹੀ ਖਰਾਬ ਹੁੰਦੇ ਰਹੇ। ਸਾਨੂੰ ਡਾਕਟਰ ਜਿਹੜਾ ਆਪਰੇਸ਼ਨ ਕਰਦਾ ਸੀ ਸਰਜਰੀ ਵਾਲਾ ਸੀ, ਸਰਜਰੀ ਵਾਲੇ ਦੇ ਸਾਨੂੰ ਦਾਖਲ ਕਰਵਾਤਾ ਜੀ ਉਹਨਾਂ ਨੇ। ਅੱਛਾ। ਉਹਨਾਂ ਨੂੰ 3-4 ਦਿਨ 4 ਦਿਨ 5 ਦਿਨ ਉਹ ਬੋਲਦੇ ਡ੍ਰਿਪ ਲਾਏਂਗੇ ਜੀ, ਦਵਾਈਆਂ ਦੇਂਗੇ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਨਾ ਸਮਝ ਆਇਆ ਫਿਰ ਗੈਸਟਰੋ ਡਾਕਟਰ ਕੋਲ ਭੇਜਿਆ ਸਾਨੂੰ ਉਹਨਾਂ ਨੇ। ਜਦ ਗੈਸਟਰੋ ਡਾਕਟਰ ਕੋਲ ਭੇਜਿਆ ਉਹਨੇ ਕੋਲੋਨੋਸਕੋਪੀ ਕਰਾਈ ਤੇ ਫਿਰ ਪਤਾ ਲੱਗਿਆ ਵੀ ਇਹਨੂੰ ਅਲਸਰੇਟਿਵ ਕੋਲਾਈਟਸ ਹੋ ਗਿਆ। ਸਾਨੂੰ ਇੱਕਦਮ ਉਹਨਾਂ ਨੇ ਆ ਕੇ ਦੱਸਿਆ ਵੀ ਮਨ ਕਿ ਚਲੋ ਵੀ ਕਹਿੰਦੇ ਵੀ ਇਹਨੂੰ ਸਾਰੀ ਉਮਰ ਦਵਾਈ ਖਾਣੀ। ਅੱਛਾ। ਅਸੀਂ ਉਹਨਾਂ ਨੂੰ ਪੁੱਛਿਆ ਕਿਉਂਕਿ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀਗਾ ਵੀ ਕੀ ਬਿਮਾਰੀ ਕੀ ਹੁੰਦੀ ਹੈਗੀ। ਅੱਛਾ। ਇਹਦੀ ਫਿਰ ਉਹਨਾਂ ਨੇ ਕੋਲੋਨੋਸਕੋਪੀ ਕੀਤੀ ਸੀ। ਹਾਂਜੀ। ਇਹ ਕੋਲੋਨੋਸਕੋਪੀ ਇਹਦੀ ਹੈਗੀ ਹੈ ਜੀ 2016 ਦੀ। ਹਾਂ ਆ ਦੇਖੋ ਜੀ, ਇੱਥੇ ਕਰ ਸਕਦੇ ਤੁਸੀਂ ਜ਼ੂਮ ਕਰੋ ਜਰਾ, ਦੇਖੋ ਪੇਸ਼ੈਂਟ ਦਿਖਾਓ ਜੀ। ਮਾਇਓ एंडोस्कोर 3 अल्सरेटिव कोलाइटिस E3 ਤੇ ਇਹਦਾ ਕੋਲਾਈਟਿਸ ਆਇਆ ਸੀਗਾ 2016 ਚ। ਠੀਕ ਹੈ ਜੀ, ਆ ਗਿਆ ਕਲੀਅਰ ਆ ਗਿਆ। ਤੇ ਫਿਰ ਉਸ ਤੋਂ ਬਾਅਦ ਨੂੰ ਫਿਰ ਬਲੀਡਿੰਗ ਹੁੰਦੀ ਸੀ। ਹਾਂਜੀ ਬਲੀਡਿੰਗ ਹੁੰਦੀ ਸੀ। ਕਿੰਨੀ ਵਾਰੀ ਟਾਇਲਟ ਜਾਂਦਾ ਸੀ? ਇਹ 15 ਵਾਰ 20 ਵਾਰ ਦਿਨ ਚ ਜਾਂਦਾ ਸੀਗਾ। ਅੱਛਾ। ਤੇ ਉਸ ਤੋਂ ਬਾਅਦ ਜਦੋਂ ਅਸੀਂ DMC ਜਾਂਦੇ ਰਹੇ 6-7 ਮਹੀਨੇ 8 ਮਹੀਨੇ ਉੱਥੇ ਜਾਂਦੇ ਰਹੇ। ਉਸ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਗੈਸਟਰੋ ਦਾ ਡਾਕਟਰ ਇੱਕ PGI ਦੇ ਵਿੱਚ ਹੈ, ਡਾਕਟਰ ਥਾਪਾ। ਅੱਛਾ ਜੀ। ਵੀ ਇੰਡੀਆ ਦੇ ਵਿੱਚ 2 ਹੀ ਡਾਕਟਰ ਨੇ ਬੱਚਿਆਂ ਦੇ ਗੈਸਟਰੋ ਦੇ, ਵੱਡਿਆਂ ਦੇ ਤਾਂ ਬਹੁਤ ਨੇ। ਇੱਕ ਬੰਬੇ ਪਤਾ ਨਹੀਂ ਕਿੱਥੇ ਤੇ ਇੱਕ ਇੱਥੇ ਸਾਨੂੰ PGI ਦੱਸਿਆ, ਹੈਦਰਾਬਾਦ। ਇੱਕ ਹੈਦਰਾਬਾਦ, ਇੱਕ ਇੱਥੇ PGI। ਅੱਛਾ। ਇਹਨਾਂ ਨੂੰ ਅਸੀਂ ਆ ਕੇ ਦਿਖਾਇਆ ਜੀ ਇੱਥੇ। ਇਹਨਾਂ ਨੇ 1.5 ਸਾਲ ਅਸੀਂ 2 ਸਾਲ ਇੱਥੇ ਆਉਂਦੇ ਰਹੇ। ਫਿਰ ਤਾਂ ਟੈਨਸ਼ਨ ਬਹੁਤ ਰਹੀ ਹੋਣੀ ਤੁਹਾਨੂੰ? ਹਾਂਜੀ ਟੈਨਸ਼ਨ ਤਾਂ ਬਹੁਤ ਰਹਿਣੀ ਸੀਗੀ ਜੀ। ਪਰਿਵਾਰ ਨੂੰ, ਬੱਚੇ ਨੂੰ ਵੀ। ਇੱਕ ਵਾਰ ਤਾਂ ਸਾਡੀ ਆਉਂਦੇ ਧੁੰਦ ਵਾਲੀ ਸੀ, ਗੱਡੀ ਫੁੱਟ ਗਈ ਸੀਗੀ। ਉਸ ਤੋਂ ਬਾਅਦ 4 ਕਿਲੋ weight ਇਹਨਾਂ ਦਾ ਵੀ ਹੋ ਗਿਆ ਸੀਗਾ। ਇਹਦਾ 2.5 ਕਿਲੋ weight ਸੀਗਾ, 19 ਕਿਲੋ ਰਹਿ ਗਿਆ ਸੀਗਾ। ਸਹੀ। ਅੱਛਾ। ਇਹਦੇ ਵਿੱਚ weight ਵੀ ਬਹੁਤ ਘਟਦਾ ਹੈਗਾ। ਹਾਂਜੀ। ਸਟ੍ਰੈਸ ਵੀ ਬਹੁਤ ਹੁੰਦਾ ਫੈਮਿਲੀ ਨੂੰ। ਉਸ ਤੋਂ ਬਾਅਦ ਅਸੀਂ ਟੈਨਸ਼ਨ 'ਚ ਬਹੁਤ ਰਹਿੰਦੇ ਸੀਗੇ ਜੀ। ਫਿਰ ਮੇਰੀ ਵਾਈਫ ਮਤਲਬ ਕਿ YouTube ਤੇ ਦੇਖਦੀ ਰਹਿੰਦੀ ਸੀ ਵੀ ਕਿਤੋਂ ਕੋਈ ਸਾਨੂੰ ਪਤਾ ਲੱਗ ਜੇ। ਜਦ ਇਸ ਵਾਰ ਡਾਕਟਰ ਥਾਪਾ ਉੱਥੋਂ ਰਿਟਾਇਰ ਹੋ ਗਏ ਅਸੀਂ ਹੋਰ ਹਸਪੀਟਲ ਉਹਨਾਂ ਦਾ ਨੰਬਰ ਲੈ ਕੇ ਕੰਟੈਕਟ ਨੰਬਰ ਜੀ ਅਸੀਂ ਹੋਰ ਹਸਪੀਟਲ 'ਚ ਭਾਲਿਆ ਜੀ ਵੀ ਇੱਥੇ ਰਹਿੰਦੇ ਨੇ। ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਇੱਕ ਮੈਡੀਸਨ ਨਵੀਂ ਆਈ ਹੈ ਵੀ ਸਕਿਨ ਦੇ ਵਿੱਚ ਇੰਜੈਕਸ਼ਨ ਲੱਗਿਆ ਕਰਨਗੇ। ਉਹ 8000 ਰੁਪਏ ਦਾ ਇੱਕ ਇੰਜੈਕਸ਼ਨ ਹੈ। 3 ਸਾਲ ਲੱਗਣਗੇ। ਵੀ 3 ਸਾਲ ਲੱਗਣਗੇ। ਕੀ ਨਾਮ ਸੀ ਉਹਦਾ ਇੰਜੈਕਸ਼ਨ ਦਾ? ਇੰਜੈਕਸ਼ਨ ਦਾ ਮੇਰੇ ਨਾਂ ਨਹੀਂ ਕੋਲ, ਉਹਨਾਂ ਨੇ ਯਾਦ ਨਹੀਂ ਕੀਤਾ ਕਿਉਂ ਨਿਊ ਆਇਆ ਸੀਗਾ ਜੀ, ਹਲੇ ਉਹਦਾ ਪਤਾ ਨਹੀਂ ਲੱਗਿਆ ਜੀ। ਮਾਰਕੀਟ 'ਚ ਰੈਮੀਕੇਡ ਜਾਂ ਹਿਮੇਰਾ ਸ਼ਾਇਦ ਕੁਛ ਨਹੀਂ, ਉਹਨਾਂ ਨੇ ਨਾਂ ਨਹੀਂ ਦੱਸਿਆ ਜੀ ਉਹਦਾ ਕੋਈ। ਆਮ ਤੌਰ ਤੇ ਰੈਮੀਕੇਡ ਜਾਂ ਹਿਮੇਰਾ ਇਸ ਤਰ੍ਹਾਂ ਦੇ ਇੰਜੈਕਸ਼ਨ ਹੈਗੇ ਨੇ ਜਿਹੜੇ ਕਿ ਇਮਿਊਨਿਟੀ ਨੂੰ ਸਪਰੈਸ ਕਰਦੇ ਨੇ। ਸਾਨੂੰ ਇਸ ਤਰ੍ਹਾਂ ਹੀ ਕਿਹਾ ਸੀ ਵੀ 3 ਸਾਲ ਇਹ ਇੰਜੈਕਸ਼ਨ ਲਗਾਉਣੇ ਪੈਣਗੇ ਸਾਨੂੰ, ਵੀ ਕੋਈ ਇਹਦਾ ਸਾਨੂੰ ਅਸੀਂ ਇਹ ਨਹੀਂ ਕਹਿ ਸਕਦੇ ਠੀਕ ਹੋ ਜਾਊਗਾ। ਤੇ ਫਿਰ ਉਹਨੂੰ ਕਾਫੀ ਲਾਇਆ ਇੰਜੈਕਸ਼ਨ? ਨਹੀਂ ਲਾਇਆ ਜੀ ਨਾ। ਫਿਰ ਉਹਦੀ ਗਾਰੰਟੀ ਕਹਿੰਦੇ ਕੋਈ ਨਹੀਂ ਵੀ ਠੀਕ ਹੋਊਗਾ ਕਿ ਨਾ ਹੋਊਗਾ ਜੀ। ਅੱਛਾ ਅੱਛਾ। ਫਿਰ ਅਸੀਂ ਮੇਰੇ ਮੈਡਮ ਤੁਹਾਡਾ YouTube ਦੇਖਿਆ ਮੈਂ ਚਾਹੁੰਦਾ ਤੁਸੀਂ ਦੇਖਿਆ? ਹਾਂਜੀ ਹਾਂ। ਇਹ ਲੱਭਦੇ ਰਹਿੰਦੇ ਸੀ ਮੈਂ ਲੱਭਦੀ ਰਹਿੰਦੀ ਸੀ। ਇੱਕ ਵਾਰੀ ਅਸੀਂ ਹੋਰ ਸੀਗੇ
ਨਾੜੀ ਵੈਦ ਬਹੁਤ ਮੈਂ ਪੁੱਛਦੀ ਰਹੀ, ਜਦੋਂ ਉਹ ਸਾਨੂੰ ਬੈਕ ਕਾਲ ਕਰਦੇ ਫਿਰ ਸਾਨੂੰ ਇਸ ਤਰ੍ਹਾਂ ਹੋ ਜਾਂਦਾ ਵੀ ਇਹ ਤਾਂ ਮੈਡੀਸਨ ਵੇਚਣ ਵਾਲੇ ਨੇ। ਤੇ ਫਿਰ ਅੱਜਕੱਲ ਬਹੁਤ ਹੋ ਜਾਂਦਾ ਨਾ। ਹਾਂਜੀ, ਤੁਹਾਡੀਆਂ ਬਹੁਤ ਵੀਡੀਓ ਦੇਖੀਆਂ ਮੈਂ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਵੀ ਇੰਜੈਕਸ਼ਨ ਲੱਗਣਗੇ ਤੇ ਮੈਂ ਤਾਂ ਡਾਕਟਰ ਸਾਹਿਬ ਨੂੰ ਕਹਿਤਾ ਸੀ ਚਲ ਲਵਾ ਲਾਂਗੇ, ਹੁਣ ਬੱਚਾ ਤਾਂ ਠੀਕ ਕਰਨਾ ਹੈ। ਤੇ ਫਿਰ ਇਹਨਾਂ ਦਾ ਵੀ ਦਿਲ ਕੰਮ ਗਿਆ ਤੇ ਅਸੀਂ ਵਾਪਸ ਜਦੋਂ ਆਉਣ ਲੱਗੇ ਮੈਂ ਕਿਹਾ ਹੁਣ ਵੀ ਟਾਈਮ ਹੈ, ਆਪਾਂ ਡਾਕਟਰ ਸਾਹਿਬ ਕੋਲ ਚੱਲੀਏ। ਜਦੋਂ ਅਸੀਂ ਇੱਥੇ ਆਏ ਤੁਸੀਂ ਇਹ ਨਹੀਂ ਸੀਗੇ, ਮਾਨਸੀ ਮੈਡਮ ਸੀਗੇ ਇੱਥੇ, ਡਾਕਟਰ ਮੀਨਾਕਸ਼ੀ ਮੇਰੇ ਮੀਨਾਕਸ਼ੀ ਮੈਡਮ ਉਹ ਵੀ ਦੇਖਦੇ ਨੇ। ਉਸ ਤੋਂ ਬਾਅਦ ਅਸੀਂ ਹਫ਼ਤੇ ਬਾਅਦ ਫਿਰ ਤੁਹਾਡੇ ਕੋਲ ਆਏ ਸੀ। ਤੁਸੀਂ ਬਾਹਰ ਗਏ ਹੋਏ ਸੀਗੇ ਤੇ ਤੁਹਾਡਾ ਟ੍ਰੀਟਮੈਂਟ ਚੱਲਿਆ 10 ਦਿਨਾਂ ਬਾਅਦ। ਫਿਰ ਮੇਰਾ ਟ੍ਰੀਟਮੈਂਟ ਕਾਫੀ ਲੰਬਾ ਚੌੜਾ ਲੱਗਦਾ। ਟ੍ਰੀਟਮੈਂਟ 22 ਸਤੰਬਰ ਨੂੰ ਆਏ ਸੀ ਅਸੀਂ, ਫਸਟ ਸਤੰਬਰ 2018 ਜੀ। ਤੇ ਉਸ ਤੋਂ ਬਾਅਦ 1 ਸਾਲ ਤੱਕ ਲਗਾਤਾਰ ਹਾਂਜੀ 1 ਸਾਲ ਇਹਨਾਂ ਦਾ ਟ੍ਰੀਟਮੈਂਟ ਚੱਲਿਆ। ਜਦੋਂ ਸ਼ੁਰੂਆਤ 'ਚ ਮੇਰੇ ਕੋਲ ਆਏ ਤੁਸੀਂ ਟ੍ਰੀਟਮੈਂਟ ਲਿਆ ਸਤੰਬਰ 2018 ਉਦੋਂ ਇਹਦੇ ਕਾਫੀ ਜ਼ਿਆਦਾ ਸਿੰਪਟਮ ਜ਼ਿਆਦਾ ਸੀ। ਕਾਫੀ ਜ਼ਿਆਦਾ ਸੀ। ਅੱਛਾ, ਮਤਲਬ 15-20 ਵਾਰੀ ਜਾਣਾ ਵੀ ਬਹੁਤ ਜ਼ਿਆਦਾ ਆਉਂਦਾ ਸੀ ਤੇ ਬਲੱਡ ਵੀ ਬਹੁਤ ਜ਼ਿਆਦਾ ਆ ਰਿਹਾ ਸੀ। ਇਹਦੇ 'ਚ ਲਿਖਿਆ ਹੋਇਆ ਸਟੂਲ ਇਹਦੇ ਸਿੰਪਟਮ ਅਸੀਂ ਨੋਟ ਕਰ ਦਿੰਦੇ ਹਾਂ ਪੇਸ਼ੈਂਟ ਦੇ ਨਾ। ਇੱਥੇ ਲਿਖਿਆ ਸਟੂਲ 5 to 6 times a day and blood all the time। ਹਰ ਵਾਰੀ ਬਲੱਡ ਜਾਂਦਾ ਸੀ, ਹਰ ਵਾਰੀ 5-7 ਵਾਰੀ ਦਿਨ 'ਚ। ਇੱਥੇ ਵੀ ਲਿਖਿਆ 5-6 ਵਾਰੀ। ਪਹਿਲੇ ਮਹੀਨੇ 'ਚ ਕੋਈ ਖਾਸ ਫਰਕ ਨਹੀਂ ਪਿਆ ਇਹਨੂੰ? ਪਹਿਲੇ ਮਹੀਨੇ ਇਹਨੂੰ ਥੋੜਾ ਫਰਕ ਪਿਆ ਸੀ, ਥੋੜਾ ਹੀ ਪਿਆ ਸੀਗਾ। ਹਾਂ 2 ਤੋਂ 3 ਵਾਰੀ ਹੋ ਗਿਆ, ਫਿਰ ਬਲੱਡ ਹੌਲੀ ਹੌਲੀ ਬੰਦ ਹੋਣਾ ਸ਼ੁਰੂ। ਮਾਰਚ 19 ਦੇ ਵਿੱਚ ਬਿਲਕੁਲ ਠੀਕ ਹੋ ਗਿਆ ਸੀ ਇਹ। ਮਾਰਚ 2019 ਹਾਂਜੀ। ਅੱਛਾ, ਫਿਰ ਵਿੱਚ ਜੀ ਦੁਬਾਰਾ ਆਇਆ ਸਟੂਲ? ਵਿੱਚ ਇਸ ਤਰ੍ਹਾਂ ਹੋਇਆ ਤੁਸੀਂ ਬਾਹਰ ਚਲੇ ਗਏ, ਉਸ ਤੋਂ ਬਾਅਦ ਅਸੀਂ ਇੱਥੋਂ ਮੈਡੀਸਨ ਲਈ। ਜਦੋਂ ਮੈਡੀਸਨ ਗਲਤੀ ਨਾਲ ਇਹਦੀ ਏਜ ਨਹੀਂ ਦੱਸਣੀ ਭੁੱਲ ਗਏ ਤੇ ਏਜ ਕਰਕੇ ਕਈ ਵਾਰ ਏਦਾਂ ਹੁੰਦਾ ਨਾ, ਮਗਰ ਮੈਂ ਨਾ ਮਿਲਾ ਜਾਂ ਹਾਂਜੀ ਮੇਰੇ ਜੂਨੀਅਰ ਡਾਕਟਰ ਨੇ ਉਹ ਵੀ ਰਿਕਮੈਂਡ ਕਰਦੇ ਨੇ ਤੇ ਜਾਂ ਕਈ ਵਾਰੀ ਥੋੜਾ ਬਹੁਤ ਬਦਪਰਹੇਜੀ। ਹੁਣ ਇਹਦਾ ਪਰਹੇਜ ਪੂਰਾ ਕਰਦੇ ਤੁਸੀਂ? ਬਿਲਕੁਲ ਜੀ, ਆਪ ਹੀ ਰੱਖਦਾ ਜੀ। ਵਾਇਲਟ ਪਾਣੀ ਹੁੰਦਾ ਜਿਹਦਾ ਅਸੀਂ ਕਿਤੇ ਵੀ ਜਾਈਏ ਨਾਲ ਲੈ ਕੇ ਜਾਂਦੇ ਹਾਂ। ਅਸੀਂ ਪਾਣੀ ਨਹੀਂ ਚੇਂਜ ਕੀਤਾ, ਕਿਸੇ ਜਗ੍ਹਾ ਜਾਈਏ ਅਸੀਂ ਆਪਣਾ ਮੈਂ ਆਪਣੇ ਖੁਦ ਪੇਕੇ ਜਾਂਦੀ ਹਾਂ, ਉੱਥੇ ਵੀ ਪਾਣੀ ਦਾ ਨਾਲ ਲੈ ਕੇ ਜਾਂਦੀ ਹਾਂ। ਕਈ ਇਸ ਵੀਡੀਓ ਦੇ ਥਰੂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਲਸਰੇਟਿਵ ਕੋਲਾਈਟਸ ਨਾਮ ਦੀ ਬਿਮਾਰੀ ਜਾਂ IBD ਇਨਫਲੇਮੇਟਰੀ ਬਾਊਲ ਡਿਜ਼ੀਜ਼, ਇਹ ਬਿਮਾਰੀਆਂ ਜਿਹੜੀਆਂ ਆਯੁਰਵੇਦ 'ਚ ਇਹਨਾਂ ਦਾ ਬਹੁਤ ਅੱਛਾ ਰਿਜ਼ਲਟ ਹੈ। ਤੁਹਾਡੇ ਸਾਹਮਣੇ ਸਹਿਜਵੀਰ ਬੈਠਾ ਹੈ ਬੱਚਾ, ਔਰ ਇਹ ਹੁਣ ਕਾਫੀ ਠੀਕ ਹੈ, ਮਤਲਬ ਬਿਲਕੁਲ ਠੀਕ ਹੈ। ਇਹਦੇ ਸਟੀਰੋਇਡ ਸੀਗੇ ਚੱਲਦੇ, ਉਹ ਵੀ ਬੰਦ ਹੈ। ਕੋਈ ਇੰਜੈਕਸ਼ਨ ਨਹੀਂ ਇਹਨੂੰ ਚਲਾਏ, ਕੋਈ ਇਮਿਊਨੋਸਪ੍ਰੈਸੈਂਟ ਨਹੀਂ ਚਲਾਏ, ਕੋਈ ਇਹਨੂੰ ਪਟਾਸਾ ਰਵਾਸਾ ਮੈਸਾ ਕੋਲ ਰਵਾਸਾ ਜਦੋਂ ਅਸੀਂ ਇੱਥੇ ਆਏ ਉਦੋਂ ਚੱਲਦਾ ਸੀ। ਉਸ ਤੋਂ ਬਾਅਦ ਫਿਰ ਅਸੀਂ ਬੰਦ ਕਰਤਾ ਹਫਤੇ 10 ਦਿਨ ਬਾਅਦ। ਮਤਲਬ 1.5 ਸਾਲ ਤੋਂ ਕੋਈ ਰਵਾਸਾ ਪਟਾਸਾ ਨਹੀਂ ਚੱਲ ਰਿਹਾ ਹੈ ਨਾ, ਸਿਰਫ ਆਯੁਰਵੈਦਿਕ ਚੱਲ ਰਹੀ ਸੀ। ਹਾਂਜੀ ਆਯੁਰਵੈਦਿਕ 1 ਸਾਲ ਇਹਦੀ ਆਯੁਰਵੈਦਿਕ ਚੱਲੀ ਹੈ। ਐਲੋਪੈਥੀ ਸਾਰੀ ਬੰਦ ਸੀਗੀ, ਸਟੀਰੋਇਡ ਵੀ ਬੰਦ ਸੀਗੇ। ਹਾਂਜੀ। ਔਰ ਇਹ ਓਨਲੀ ਵਿਦ ਆਯੁਰਵੇਦਾ ਅਸੀਂ ਇਹਨੂੰ 1 ਸਾਲ ਤੱਕ ਦਵਾਈ ਦਿੱਤੀ ਹੈ। 1 ਸਾਲ ਲੱਗ ਜਾਂਦਾ ਹੈ। ਪਹਿਲਾਂ ਮੈਂ ਵੀ ਐ ਸੀਗਾ ਜੀ, ਮੈਂ ਨੈਗੇਟਿਵ ਸੀਗਾ ਜ਼ਿਆਦਾ ਵੀ ਜਿਹੜੇ ਵੈਦ ਹੁੰਦੇ ਆ ਦੇਸੀ ਦਵਾਈਆਂ ਦੇ ਸਾਰੇ ਇਹ ਵੀ ਸਟੀਰੋਇਡ ਦੇਣਗੇ ਜੀ, ਵੀ ਪੁੜੀਆਂ ਬਣਾ ਕੇ ਦੇ ਦੇਣਗੇ ਜੀ। ਇਹਨਾਂ ਦਾ ਬਹੁਤ ਉਸ ਚੀਜ਼ ਤੋਂ ਅਸੀਂ ਜ਼ਿਆਦਾ ਮਤਲਬ ਵੀ ਅਸੀਂ ਇਹਨਾਂ ਨੂੰ ਫੇਥ ਨਹੀਂ ਸਿਖਾਇਆ। ਅਸੀਂ ਲੇਟ ਕਰਤਾ ਜੀ ਸਵਾ ਇਹਨੂੰ। ਇਹ ਅਸੀਂ ਸਾਲ 2 ਸਾਲ ਘੱਟੋ ਘੱਟ ਅਸੀਂ ਲੇਟ ਕਰਤਾ ਜੀ ਦਵਾਈ ਦਾ। ਇਹਨਾਂ ਨੇ 5 ਮਹੀਨੇ ਮੇਰੀ ਗੱਲ ਨਹੀਂ ਸੁਣੀ ਜੀ। 5 ਮਹੀਨੇ ਮੈਂ ਬਹੁਤ ਉਹ ਕਹਿੰਦੀ ਰਹੀ ਵੀ ਮੇਰਾ ਵੀ ਬੱਚਾ ਮੈਨੂੰ ਵੀ ਚਾਹੀਦਾ। ਕਹਿੰਦੇ ਨਹੀਂ। ਜਦੋਂ ਅਸੀਂ ਇੱਥੇ ਆਏ ਹਸਪੀਟਲ 'ਚ ਦੇਖ ਕੇ ਸਾਨੂੰ ਇੰਨਾ ਵਿਸ਼ਵਾਸ ਹੋ ਗਿਆ ਕਿ ਇੱਥੋਂ ਠੀਕ ਹੋਣਾ ਹੈ। ਅੱਜ ਕੱਲ ਬਹੁਤ ਠੀਕ ਗੱਲ ਹੈ, ਇਹਨਾਂ ਦਾ ਵੀ ਡਰ ਠੀਕ ਹੈ, ਕਿਉਂਕਿ ਡਰ ਤਾਂ ਹੁੰਦਾ ਹੀ ਹੈ। ਆਫਟਰ ਆਲ ਫਾਦਰ ਹੈ ਕਿ ਬੱਚੇ ਨੂੰ ਕੋਈ ਸਟੀਰੋਇਡ ਨਹੀਂ ਨਾ ਦੇ ਦੇ। ਹੁਣ ਜੇ ਸਟੀਰੋਇਡ ਦੇ ਨਾਲ ਠੀਕ ਹੁੰਦਾ ਹੈ ਤੇ ਫਿਰ ਪਹਿਲਾਂ ਹੀ ਠੀਕ ਹੋ ਜਾਂਦਾ। ਹਾਂਜੀ ਠੀਕ ਹੈ ਨਾ, ਸਟੀਰੋਇਡ ਇੱਕ ਟੈਂਪਰੇਰੀ ਅਰੇਂਜਮੈਂਟ ਹੈ। ਸਟੀਰੋਇਡ ਨੇ ਦਾ ਫੇਸ ਵੀ ਬਿਲਕੁਲ ਖਰਾਬ ਕਰਤਾ ਸੀ। ਜਿਹੜੇ ਇਹਦੇ ਲਿਪਸ ਸੀਗੇ ਉਹ ਵੀ ਬਿਲਕੁਲ ਫਟ ਗਏ ਸੀ। ਸਟੀਰੋਇਡ ਦੇ ਨਾਲ ਸ਼ੂਗਰ ਦੀ ਪ੍ਰੋਬਲਮ ਹੋ ਜਾਂਦੀ ਹੈ, ਸਟੀਰੋਇਡ ਨਾਲ ਅੱਖਾਂ ਦੀ ਪ੍ਰੋਬਲਮ ਆ ਜਾਂਦੀ ਹੈ। ਅੱਖਾਂ ਦੀ ਪ੍ਰੋਬਲਮ ਹੋ ਗਈ ਸੀ। ਹਾਂਜੀ, ਅੱਖਾਂ ਹੁਣ ਵੀ ਹਲੇ ਥੋੜਾ ਠੀਕ ਹੋਣ ਜਾਂਦੇ। ਠੀਕ ਹੋ ਗਿਆ ਅੱਗੇ ਨਾਲੋਂ? ਹਾਂਜੀ, ਪਹਿਲਾਂ ਨਾਲੋਂ ਠੀਕ ਹੈ। ਵੈਸੇ ਇਸ ਮਹੀਨੇ ਦੀਆਂ ਹੈਗੀਆਂ। ਹਾਂ, ਥੋੜੀ ਜਿਹੀ ਹੈਗੀਆਂ। ਇਸ ਤੋਂ ਬਾਅਦ ਸਾਡੇ ਕੋਲ ਕੋਈ ਆਪਸ਼ਨ ਵੀ ਨਹੀਂ ਬਚੀ ਸੀਗੀ ਹੁਣ ਜਾਈਏ ਤਾਂ ਕਿੱਥੇ ਜਾਈਏ। ਜਦੋਂ ਐਲੋਪੈਥੀ 'ਚ ਕੋਈ ਇਲਾਜ ਤੁਹਾਡਾ ਫੇਸ ਬਣ ਗਿਆ ਹੈ ਉੱਤੇ? ਹਾਂਜੀ ਹਾਂ, ਪੂਰਾ ਜੀ ਬਿਲਕੁਲ। ਹੁਣ ਤਾਂ ਸਾਡਾ ਮਨ ਇਸ ਤਰ੍ਹਾਂ ਹੀ ਅੱਗੇ ਤੋਂ ਜੇ ਸਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਅਸੀਂ ਆਯੁਰਵੈਦ ਤੋਂ ਬਿਨਾਂ ਅਸੀਂ ਐਲੋਪੈਥੀ ਤਾਂ ਜਾਣਾ ਹੀ ਨਹੀਂ ਹੈ। ਹੁਣ ਕੱਲ ਵੀ ਇੱਕ ਪੇਸ਼ੈਂਟ ਅਸੀਂ ਭੇਜਿਆ ਸੀਗਾ ਜੀ, ਉਹਨੂੰ ਕਬਜੀ ਸੀਗੀ ਜੀ। ਜ਼ਿਆਦਾ ਦਾੜੀ ਜੀ ਕੱਟੀ ਵਾਲਾ ਬੰਦਾ ਆਇਆ ਸੀਗਾ ਜੀ। ਮਾਨਸਾ ਤੋਂ ਆਇਆ ਸੀ। ਬਹੁਤ ਆਉਂਦੇ ਨੇ ਮਾਨਸਾ ਤੋਂ। ਮਾਨਸਾ ਤੋਂ 6-7 ਪੇਸ਼ੈਂਟ ਕੱਲ 5-7 ਪੇਸ਼ੈਂਟ ਇਕੱਠੇ ਆਏ ਸੀ। ਹਾਂਜੀ ਪਰਸੋਂ ਪਰਸੋਂ ਆਏ ਸੀ। ਉਹ ਸਾਰੀ ਫੈਮਿਲੀ ਔਰ ਸਾਰਾ ਮਹੱਲਾ ਹੀ ਮਿਲਾ ਰਿਹਾ ਮਾਨਸਾ ਦਾ। ਹਾਂਜੀ ਤੁਸੀਂ ਭੇਜਿਆ ਹੋਣਾ? ਹਾਂਜੀ ਹਾਂ, ਆਏ ਸੀਗੇ ਜੋ 3-4 ਜਣੇ ਆਏ ਸੀਗੇ। ਇਹਦੇ 'ਚ ਉਹ 2 ਵਾਰੀ ਆਏ ਆ।
ਹਾਂਜੀ ਹਾਂਜੀ ਸਾਡੇ ਬਿਲਕੁਲ ਬੈਕ ਤੇ ਉਹਨਾਂ ਦਾ ਘਰ ਹੈ ਜੀ। ਤੇ ਇਹਦੇ ਵਿੱਚ ਮੈਂ ਦਵਾਈਆਂ ਇਹਨਾਂ ਨੂੰ ਕਿਹੜੀਆਂ ਦੇ ਰਿਹਾ ਇਹ ਦੱਸ ਰਿਹਾ ਕਿ ਕੁਟਜ ਗਨਵਟੀ ਹਨਾ, ਹੈਲੋਰੀਨਾ ਇੱਕ ਕਰਕੇ ਮੈਂ ਕੁਟਜ ਦਾ ਹੀ ਐਕਸਟ੍ਰੈਕਟ ਬੇਸਡ ਕੈਪਸੂਲ ਹੈ ਹੈਲੋਰੀਨਾ ਐਂਟੀ ਡਿਸੈਂਟਰੀ ਦਾ। ਉਹਦਾ ਲੈਟਿਨ ਨੇਮ ਜਿਹੜਾ ਅੰਗਰੇਜ਼ਾਂ ਨੇ ਰੱਖਿਆ ਨਾ, ਜਿਹੜਾ ਲੈਟਿਨ ਇੱਕ ਸੁਸਾਇਟੀ ਹੈ ਜਿਹਦੇ ਨਾਂ ਰੱਖਿਆ ਜਾਂਦਾ ਜੜੀ ਬੂਟੀ ਦਾ, ਉਹਦੇ ਵਿੱਚ ਵੀ ਉਹਦਾ ਨਾਂ ਐਂਟੀ ਡਿਸੈਂਟਰੀਕਾ ਹੈਗਾ, ਜੜੀ ਬੂਟੀ ਦਾ ਨਾਮ। ਤੇ ਜੜੀ ਬੂਟੀ ਦਾ ਨਾਮ ਹੀ ਦੱਸ ਰਿਹਾ ਕਿ ਉਹ ਡਿਸੈਂਟਰੀ ਨੂੰ ਰੋਕਣ ਵਾਲੀ ਜੜੀ ਬੂਟੀ ਹੈ। ਠੀਕ ਹੈ। ਤੇ ਉਹ ਇਕੱਲਾ ਆਯੁਰਵੇਦ ਵਾਲਿਆਂ ਨੇ ਨਹੀਂ ਮੰਨਿਆ ਕਿ ਕੁਟਜ ਜਿਹੜੀ ਹੈ ਡਿਸੈਂਟਰੀ ਨੂੰ ਰੋਕਦੀ ਹੈ, ਇਹ ਤਾਂ ਬੋਟਨੀ ਵਾਲਿਆਂ ਨੇ ਵੀ ਮੰਨਿਆ, ਪਰ ਮਾਡਰਨ ਮੈਡੀਕਲ ਸਿਸਟਮ ਵਾਲੇ ਅਜੇ ਨਹੀਂ ਮੰਨਦੇ। ਉਹਨਾਂ ਨੂੰ ਵੀ ਮੰਨਣਾ ਚਾਹੀਦਾ ਕਿ ਇਹ ਹੈਲੋਰੀਨਾ ਐਂਟੀ ਡਿਸੈਂਟਰੀ ਦਾ ਜਿਹੜਾ ਨਾਮ ਰੱਖਿਆ ਗਿਆ ਹੈ ਇਹਦੇ ਪਿੱਛੇ ਕੋਈ ਕਾਰਨ ਹੈ। ਇਸ ਨੂੰ ਸਟੱਡੀ ਕਰੋ, ਇਹਨੂੰ ਯੂਜ਼ ਕਰੋ, ਆਪਣੇ ਆਪ ਤੁਹਾਨੂੰ ਪਤਾ ਲੱਗੇਗਾ ਕਿ ਡਾਇਰੀਆ, ਡਿਸੈਂਟਰੀ ਔਰ ਇਹ ਜੋ ਲੂਜ਼ ਮੋਸ਼ਨ ਹੈ ਇਹ ਕੰਟਰੋਲ ਹੁੰਦੇ ਨੇ। ਇਹਦੇ ਨਾਲ ਜਿਹੜਾ ਸਟੂਲ ਹੈ ਨਾ ਉਹ ਬਣ ਕੇ ਆਉਂਦਾ, ਹੁਣ ਇਹਦਾ ਬਣ ਕੇ ਆ ਰਿਹਾ। ਹਾਂਜੀ ਮੈਨੂੰ ਸਾਰੀਆਂ ਮੈਡੀਸਿਨ ਦਾ ਇਹਨੂੰ ਪਤਾ ਹੈ, ਜਿਹੜੀ ਲੈਂਦਾ ਸੀ ਸਾਰੀਆਂ ਦੱਸ ਦਿਓ ਜੀ, ਆਪ ਵੀ ਦੱਸ ਦਿਓ। ਤਾਂ ਤੈਨੂੰ ਯਾਦ ਹੈ ਕਿ ਦਵਾਈਆਂ ਦੱਸ ਦਿਓ ਪਹਿਲਾਂ ਵਾਲੀਆਂ ਆ ਗਈਆਂ, ਪਹਿਲਾਂ ਵਾਲੀਆਂ ਦੱਸ ਦੇ ਜਿਹੜੇ ਹੁਣ ਵਾਲੀਆਂ ਲੈਂਦਾ ਸੀਗਾ, ਪਹਿਲਾਂ ਵਾਲੀਆਂ ਹੁਣ ਵਾਲੀ ਕੋਈ ਦਵਾਈ ਦਾ ਨਾਮ ਦੱਸ ਦੇ। ਜਿਹੜੀਆਂ ਬੰਦ ਹੋ ਗਈਆਂ ਹੁਣ ਉਹ ਦੱਸ ਦੇ ਕਿਹੜੀਆਂ ਲੈਂਦਾ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ। परवाल पंचामृत, अच्छा, कुटज परपटी वट्टी, कुटज गनवट्टी, ग्रीन एसेंशियल, अमलकी रसायन, हेमोप्लान, डायरोप्लान, क्लोट्रोप्लान। ਸਾਰੀਆਂ ਦਵਾਈਆਂ ਬੰਦ ਹੋ ਚੁੱਕੀਆਂ ਗਏ ਹੋਣਗੇ। ਹੁਣ ਸਾਰੀਆਂ ਹੁਣ ਤਾਂ ਨਹੀਂ ਖਾਂਦਾ, ਕਦੋਂ ਤੋਂ ਨਹੀਂ ਖਾ ਰਿਹਾ? ਦੋ ਦਿਨਾਂ ਤੋਂ ਨਹੀਂ ਖਾ? ਹੁਣ ਖਤਮ ਹੋ ਗਈਆਂ ਬਸ, ਇਸ ਤੋਂ ਬਾਅਦ ਖਤਮ ਹੋ ਗਈ। ਹਾਂ ਬਿਲਕੁਲ, ਤੁਸੀਂ ਦਿੰਦੇ ਨਹੀਂ ਸੀ ਸਾਨੂੰ ਮੈਡੀਸਨ, ਅਸੀਂ 2 ਮਹੀਨੇ ਦੀ ਲੈ ਗਏ ਸੀ। ਅੱਛਾ, ਇਹਨਾਂ ਦੀ ਦਵਾਈ ਮੈਂ 2 ਮਹੀਨੇ ਪਹਿਲੇ ਬੰਦ ਕਰਤੀ ਸੀ। ਹਾਂਜੀ ਹਾਂਜੀ, ਮੈਂ ਕਿਹਾ ਸੀ ਹੁਣ ਦੇਣ ਦੀ ਲੋੜ ਨਹੀਂ, ਅਸੀਂ 2 ਮਹੀਨੇ ਦੀ ਮੈਡੀਸਨ ਲੈ ਗਏ ਸੀ ਬਿਕਾਜ਼ ਆਫ ਪ੍ਰੀਕਾਸ਼ਨ ਕਿ ਚਲੋ ਇਹਨੂੰ ਦਿੰਦੇ ਰਹੀਏ। ਡਰ ਹੁੰਦਾ ਨਾ ਜਿਵੇਂ ਕਿਤੇ ਫਿਰ ਦੁਬਾਰਾ ਨਾ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਏ, ਇਸ ਕਰਕੇ ਡਰ ਹੁੰਦਾ ਹੈ। ਇਹ ਸਾਡਾ ਪਰਪਸ ਹੈ ਆਯੁਰਵੇਦ ਦਾ ਨਾਮ ਯਾਦ ਕਰਾਣੇ ਸਾਰੀ ਦੁਨੀਆ ਨੂੰ। ਆਯੁਰਵੇਦ ਨੂੰ ਭੁੱਲ ਚੁੱਕੀ ਹੈ ਦੁਨੀਆ। ਛੋਟੇ ਬੱਚੇ ਨੂੰ ਦੇਖੋ, ਕਰੋਸਿਨ ਦਾ ਨਾਮ ਸਾਰਿਆਂ ਨੂੰ ਪਤਾ ਹੈ ਹਨਾ, ਐਲੋਪੈਥੀ ਦੀਆਂ ਐਂਟੀਬਾਇਓਟਿਕ ਦੇ ਨਾਮ ਪਬਲਿਕ ਨੂੰ ਰੱਟੇ ਹੋਏ ਹਨਾ, ਮਾੜੇ ਸਿਰ ਦਾ ਹੁੰਦਾ ਸੈਰੀਡੋਨ ਖਾ ਲੈਂਦੇ ਨੇ। ਤੇ ਇਸ ਤਰ੍ਹਾਂ ਹੀ ਅਗਰ ਕਿਸੇ ਨੂੰ ਲੂਜ਼ ਮੋਸ਼ਨ ਲੱਗਦੇ ਨੇ, ਕੋਈ ਫਲੈਜਿਲ ਖਾ ਲੈਂਦਾ, ਕੋਈ ਮੈਟਰੋਜਿਲ ਖਾ ਲੈਂਦਾ ਹਨਾ, ਲੂਜ਼ ਮੋਸ਼ਨ ਲੱਗਦੇ ਕਿਹੜੀਆਂ ਦਵਾਈਆਂ ਖਾਂਦੇ ਆ ਸਾਰੀ ਦੁਨੀਆ ਨੂੰ ਪਤਾ। ਅਸੀਂ ਹੁਣ ਇਸ ਤਰ੍ਹਾਂ ਕਰਦੇ ਹਾਂ, ਜਦੋਂ ਕੋਈ ਪ੍ਰੋਬਲਮ ਕਿਸੇ ਨੂੰ ਹੁੰਦੀ ਹੈ, ਮੈਂ ਕਹਿੰਦੀ ਹਾਂ ਕਾੜਾ ਬਣਾ ਕੇ ਪੀ ਲਓ, ਤੇ ਜਾਂ ਨਾਰ ਦੇ ਛਿਲਕੇ ਦਾ ਕਾੜਾ ਬਣਾ ਲਓ ਤੁਸੀਂ, ਜਾਂ ਤੁਸੀਂ ਆਪਣਾ ਸੌਂਫ ਧਨੀਆ ਜੀਰਾ ਇਹਦਾ ਕਾੜਾ ਬਣਾ ਕੇ ਪੀ ਲਓ। ਤੇ ਇਹੀ ਪਰਪਸ ਹੈਗਾ ਕਿ ਆਪਣੀ ਜਿਹੜੀ ਸੁਸਾਇਟੀ ਹੈਗੀ ਹੈ ਉਹਦੇ 'ਚ ਅਸੀਂ ਇਹ ਦੱਸੀਏ ਵੀ ਤੁਸੀਂ ਇਕੱਲੇ ਕੁਟਜ ਦੇ ਨਾਲ ਡਾਇਰੀਆ ਠੀਕ ਕਰ ਸਕਦੇ ਹੋ, ਗੂਗਲ ਦੇ ਨਾਲ, ਹਲਦੀ ਨਾਲ ਦਰਦਾਂ ਠੀਕ ਕਰ ਸਕਦੇ ਹੋ ਹਨਾ, ਅਦਰਕ ਦੇ ਨਾਲ ਤੁਸੀਂ ਦਰਦਾਂ ਠੀਕ ਕਰ ਸਕਦੇ ਹੋ, ਤੁਲਸੀ ਨਾਲ ਜ਼ੁਕਾਮ ਠੀਕ ਕਰ ਸਕਦੇ ਹੋ ਹਾਂ। ਤੇ ਇਹੋ ਜਿਹੀਆਂ ਸਿੰਪਲ ਚੀਜ਼ਾਂ ਨਾਲ ਤੁਸੀਂ ਕਈ ਕੁਝ ਕਰ ਸਕਦੇ ਹੋ। ਤੇ ਹੋਰ ਕੋਈ ਮੈਸੇਜ ਤੁਸੀਂ? ਬਸ ਮੈਸੇਜ ਦਾ ਸਭ ਤੋਂ ਪਹਿਲਾਂ ਹੀ ਥੈਂਕ ਗॉड ਔਰ ਥੈਂਕਸ ਡਾਕਟਰ ਵਿਕਰਮ ਚੌਹਾਨ ਜਿਹਨੇ ਸਾਡੇ ਬੱਚੇ ਨੂੰ ਠੀਕ ਕਰਤਾ। ਸਾਡੀ ਤਾਂ ਇਹੀ ਲਾਈਫ ਸੀਗੀ, ਸਾਡਾ ਕੋਈ ਜ਼ਿਆਦਾ ਬੱਚੇ ਦਾ ਲਾਈਫ ਹੁੰਦੇ ਨੇ। ਹਾਂਜੀ, ਸਾਰੇ ਲੋਕਾਂ ਮੈਂ ਮਤਲਬ ਪੇਸ਼ੈਂਟ ਨੂੰ, ਜਿਹੜੇ ਪੇਸ਼ੈਂਟ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਯੁਰਵੈਦਿਕ ਦੇ ਵਿੱਚ ਵਿਸ਼ਵਾਸ ਕਰਕੇ ਜੇ ਤੁਸੀਂ ਇਹ ਦਵਾਈ ਲਓਗੇ, ਪਰਹੇਜ਼ ਰੱਖ ਕੇ, ਜੋ ਡਾਕਟਰ ਸਾਹਿਬ ਡਾਈਟ ਚਾਰਟ ਦਿੰਦੇ ਉਹਨੂੰ ਫਾਲੋ ਕਰੋਗੇ ਤਾਂ ਬਿਲਕੁਲ ਠੀਕ ਹੋ ਜਾਓਗੇ। ਇਸ ਵਾਰ 100% ਠੀਕ ਹੋ ਜਾਣਗੇ ਸਾਰੇ ਪੇਸ਼ੈਂਟ। ਐਲੋਪੈਥੀ ਦੇ ਵਿੱਚ ਕੋਈ ਵੀ ਇਹਦਾ ਇਲਾਜ ਹੈ ਨਹੀਂ ਗਾ। ਐਲੋਪੈਥੀ ਇਸ ਤਰ੍ਹਾਂ ਬਸ ਇੱਕ ਜੇਬ ਤੇ ਖਰਚ ਪੈਂਦਾ ਤੇ ਜਾਂ ਮਾਈਂਡ ਤੇ ਪੈਂਦਾ। ਮਾਈਂਡ ਤੇ ਜ਼ਿਆਦਾ ਜੇਬ ਦਾ ਵੀ ਖਰਚ ਹੁੰਦਾ ਹੀ ਹੈ, ਪਰ ਮਾਈਂਡ ਤੇ ਸਟ੍ਰੈਸ ਪੈਂਦਾ। ਸਾਡੇ ਵੀਡੀਓ ਨਾਲ ਲੋਕਾਂ ਦਾ ਮਾਈਂਡ ਦਾ ਸਟ੍ਰੈਸ ਘਟੇਗਾ ਵੀ ਕੁਝ ਆਯੁਰਵੇਦ 'ਚ ਹੈਗਾ ਜਿਹਦੇ ਨਾਲ ਸਾਨੂੰ ਰਿਲੀਫ ਮਿਲ ਸਕਦਾ। ਅੱਜ ਮੈਂ ਤਾਂ ਇੰਨਾ ਵਿਸ਼ਵਾਸ ਹੋ ਗਿਆ ਮੈਨੂੰ ਵੀ ਮੇਰੇ ਪੇਰੈਂਟਸ, ਉਹਨਾਂ ਨੂੰ ਵੀ ਮੈਂ ਆਯੁਰਵੇਦ ਨਾਲ ਲਾ ਰੱਖਿਆ, ਤੇ ਜਿਹੜੇ ਸਾਡੇ ਆਂਢ ਗੁਆਂਢ 'ਚ ਉਹਨਾਂ ਨੂੰ ਸਾਰਿਆਂ ਨੂੰ। ਜਿੰਨੇ ਮੇਰੇ ਕਈ ਜਗ੍ਹਾ ਤੇ ਡਿਸਟ੍ਰੀਬਿਊਟਰ ਨੇ, ਉਹਨਾਂ 'ਚੋਂ ਕਈ ਐਸੇ ਡਿਸਟ੍ਰੀਬਿਊਟਰ ਨੇ ਜਿਹੜੇ ਕਿ ਐਕਚੁਅਲ 'ਚ ਪੇਸ਼ੈਂਟ ਸੀਗੇ ਔਰ ਅੱਗੇ ਉਹਨਾਂ ਨੂੰ ਇੰਨਾ ਫੀਲ ਹੋ ਗਿਆ ਔਰ ਉਹਨਾਂ ਨੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਹਾਂਜੀ, ਇੰਨਾ ਅਸਰ ਹੋ ਜਾਂਦਾ। ਤੇ ਬੇਟੇ ਤੂੰ ਪਰਹੇਜ਼ ਕੀਤਾ ਤਾਂ ਕੀ ਡਾਈਟ ਖਾਧੀ ਸੀਗੀ, ਦੱਸ ਦੇ ਥੋੜੀ ਜਿਹੀ ਪੇਸ਼ੈਂਟ ਨੂੰ। ਮੈਂ ਜੀ ਮੂੰਗੀ ਦੀ ਦਾਲ ਖਾਧੀ ਹੈ ਜੀ। ਮੂੰਗੀ ਦੀ ਦਾਲ, ਸਿੰਪਲ ਰੋਟੀ। ਵੈਰੀ ਗੁੱਡ। ਕੱਦੂ ਦੀ ਸਬਜ਼ੀ ਖਾਧੀ? ਹਾਂਜੀ, ਕੱਦੂ ਦੀ ਸਬਜ਼ੀ, ਹਾਂ, ਆਲੂ ਦੀ ਸਬਜ਼ੀ। ਓਕੇ। ਰਾਈਸ ਜ਼ਿਆਦਾ ਖਾਂਦਾ ਸੀ, ਦਹੀਂ ਖਾਂਦਾ ਸੀ, ਰਾਈਸ, ਨਾਰੀਅਲ ਪਾਣੀ ਡੇਲੀ ਦਾ ਚੱਲਦਾ ਹੈ।
ਤੇ ਅਨਾਰ ਦਾ ਜੂਸ ਇਹਦਾ ਚੱਲਦਾ ਡੇਲੀ। ਓਕੇ। ਤੇ ਹੋਰ ਦੁੱਧ ਤੋਂ ਸਾਰਾ ਪਰਹੇਜ਼ ਹੈ ਜੀ। ਹਾਂ, ਦੁੱਧ, ਪਨੀਰ ਤੇ ਲੱਸੀ ਇਹ ਤਿੰਨ ਚੀਜ਼ਾਂ ਨਹੀਂ ਲੈਣੀਆਂ। ਹਾਂਜੀ, ਦਹੀਂ ਖਾ ਰਿਹਾ ਹੈ, ਦਹੀਂ ਖਾ ਰਿਹਾ। ਜੀਰਾ ਭੁੰਨਿਆ ਹੋਇਆ ਵਿੱਚ ਪਾ ਕੇ ਤੇ ਠੀਕ ਹੈ, ਠੀਕ ਹੈ। ਸੇਂਦਾ ਨਮਕ ਵਰਤਦੇ ਨੇ ਜੀ, ਬਿਲਕੁਲ ਮਸਾਲੇ ਠੀਕ ਹੈ। ਵਰਤਦੇ ਨੇ। ਫਾਸਟ ਫੂਡ ਦਾ ਇਹਨੇ ਕਦੇ ਟੇਸਟ ਵੀ ਨਹੀਂ ਵੇਖਿਆ ਜੀ। ਇਹ ਅਸਲ ਐਂਟੀਬਾਇਓਟਿਕ ਨਹੀਂ ਖਰਾਬ ਕਰਦਾ, ਐਂਟੀਬਾਇਓਟਿਕ ਜ਼ਿਆਦਾ। ਅੱਛਾ, ਹੁਣ ਇਹਨੂੰ ਐਂਟੀਬਾਇਓਟਿਕ ਹੀ ਦੇਣੇ। ਮਾਈ ਹਾਂ, ਬਿਲਕੁਲ ਵੀ ਨਹੀਂ ਦਿੰਦੇ। ਜ਼ੁਕਾਮ ਹੋ ਜਾਏ, ਗਲਾ ਖਰਾਬ ਹੋ ਜਾਏ, ਕੋਈ ਜ਼ੁਕਾਮ ਅਸੀਂ ਕੁਛ ਹੋ ਸੈਪਟਿਲਿਨ ਜਾਏ, ਦਿੰਦੇ ਨੇ ਜਿਹੜਾ ਤੁਸੀਂ ਦੱਸਿਆ ਸੀ। ਮੈਂ ਇਹਨਾਂ ਨੂੰ ਦੱਸਿਆ ਜੀ ਵੀ ਸੈਪਟਿਲਿਨ ਦੀਆਂ ਟੈਬਲੇਟ ਲੈ ਲਓ, ਜਾਂ ਹਲਦੀ ਤੁਲਸੀ ਦੇ ਸਾਡੇ ਕੈਪਸੂਲ ਆਉਂਦੇ ਨੇ, ਉਹ ਵੀ ਲੈ ਸਕਦੇ ਹੋ। ਤੇ ਇਹੋ ਜਿਹੀਆਂ ਚੀਜ਼ਾਂ, ਤੁਲਸੀ ਦਾ ਕਾੜਾ ਵੀ ਦੇ ਦਿੰਦੀ ਮੈਂ। ਤੁਲਸੀ ਦਾ ਕਾੜਾ ਦੇ ਦਿਓ, ਜਸੰਦਾ ਦੇ ਦਿਓ। ਉਹ ਇਹੋ ਜਿਹੀਆਂ ਜਿਹੜੀਆਂ ਆਯੁਰਵੈਦਿਕ ਦੀਆਂ ਕਫ ਸਿਰਪ ਆਉਂਦੇ ਨੇ, ਕਈ ਸਿੱਟੋਪਲਾਦੀ ਚੂਰਨ ਆਉਂਦਾ ਹੈ। ਹਾਂਜੀ, ਉਹ ਵੀ ਦਿੰਦੇ ਆ ਸ਼ਹਿਦ ਦੇ ਨਾਲ। ਹਾਂਜੀ, ਉਹ ਚੀਜ਼ਾਂ ਦਾ ਅਸੀਂ ਹਰ ਟਾਈਮ ਘਰੇ ਰੱਖਦੇ ਹਾਂ। ਹਾਂ, ਤੇ ਉਹ ਅਸਲੀ ਆਯੁਰਵੈਦ ਤੇ ਕੋਈ ਸਟੀਰੋਇਡ ਥੋੜਾ ਪਿਆ ਹਾਂਜੀ, ਹੈਨਾ। ਤੇ ਜਸਟ ਇਹ ਗ੍ਰੀਨ ਐਸੈਂਸ਼ੀਅਲ ਦਾ ਤੈਨੂੰ ਪੜਿਆ ਕਿ ਕੀ ਚੀਜ਼ ਆ, ਕਦ ਲਈ ਦਿੱਤਾ ਸੀਗਾ? ਨਹੀਂ ਜੀ, ਪਰ ਮੈਨੂੰ ਉਹਦੇ ਵੀਟ ਗ੍ਰਾਸ ਉਹਦੇ ਨਾਲ ਅੰਦਰ ਫਿਰ ਪਾਈ ਹੋਈ ਸੀ ਕਿ ਉਹ ਪਤਾ ਹੈ ਇੰਗਰੀਡੀਐਂਟ, ਪਤਾ ਕੀ ਪਿਆ ਹੋਵੇ? ਔਰ ਜੀ ਗ੍ਰੇਪ ਸੀਡ, ਵੀਟ ਗ੍ਰਾਸ, ਓਕੇ, ਗ੍ਰੇਪ ਸੀਡ ਹੈ, ਵੀਟ ਗ੍ਰਾਸ ਹੈ, ਆਮਲਾ ਵੀ ਹੈਗਾ। ਨਹੀਂ ਜੀ ਆਮਲਾ ਚਲੋ, ਇਹਨਾਂ ਨੇ ਦੋ ਇੰਗਰੀਡੀਐਂਟ ਯਾਦ ਕੀਤੇ ਨੇ, ਗ੍ਰੇਪ ਸੀਡ ਐਂਡ ਵੀਟ ਗ੍ਰਾਸ। ਹਾਂਜੀ। ਅੱਛਾ, ਵੀਟ ਗ੍ਰਾਸ ਜਿਹੜਾ ਹੈਗਾ, ਜਿਹੜੇ ਜਾਨਵਰ ਨੇ ਉਹ ਘਾਹ ਖਾਂਦੇ ਨੇ ਹਨਾ, ਦੁੱਧ ਤਾਂ ਨਹੀਂ ਪੀਂਦੇ ਨਹੀਂ ਹਨਾ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਨੇ ਕਿ ਸਟਰੋਂਗ ਨੇ ਹਨਾ, ਤੇ ਉਹੀ ਘਾਹ ਮੈਂ ਤੈਨੂੰ ਦਿੱਤਾ। ਵੀਟ ਜਿੱਥੋਂ ਉੱਗਦਾ ਨਾ, ਉਦੋਂ ਪਹਿਲਾਂ ਘਾਹ ਹੁੰਦਾ, ਉਹਦੇ ਵਿੱਚ ਸਾਰਾ ਆਇਰਨ, ਕੈਲਸ਼ੀਅਮ ਸਭ ਕੁਛ ਹੈਗਾ। ਉਹ ਗ੍ਰੀਨ ਐਸੈਂਸ਼ੀਅਲ ਬੇਸ਼ੱਕ ਇਹਨੂੰ ਦਿੰਦੇ ਰਹੋ ਕੋਈ ਟਾਈਮ, ਠੀਕ ਚਾਹੇ ਹੈ। 6 ਮਹੀਨੇ ਦਿੰਦੇ ਰਹੋ, ਚਾਹੇ 7 ਦਿਨ ਰਹੋ, ਕੋਈ ਨੁਕਸਾਨ ਨਹੀਂ, ਕੋਈ ਵੀ ਖਾ ਸਕਦਾ। ਤੇ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।